हेलो एवरीवन, गुड मॉर्निंग जी। वेलकम बैक टू माय चैनल क्लेयर फैमिली ब्लॉग विच तुहाडा बहुत बहुत स्वागत है जी। किवें हो जी? ठीक हो जी? उम्मीद है जी सारे ठीक होवोंगे, खुश होवोंगे, खुशहाल होवोंगे ते जिंदगी दा बहुत बहुत आनंद माणदे होवोंगे। तो वीडियो जिहड़ा अपना सुबह तो स्टार्ट हो चुका, सुबह दे 5:30 बज चुके ने। मैं 5 बजे उठी सी, एक कप अपने लिए चाह बना के पी के तो मैं जी अपनी साफ सफाई शुरू करती। जी साफ सफाई है मैं किचन तो शुरू की है, रैक वगैरह ने मतलब जो भी स्टोरेज डब्बे वगैरह ने सारे मैं साफ करूँगी अज नीचे वाले साइड वाले, क्योंकि फिर दिन ना धुप बहुत ज़्यादा चढ़ जाती, काम करके फिर ये हो जाता बिंदर बड़ जी। तो चलो जी जी क्लीनिंग आप अज की साफ सफाई है जी किचन तो शुरू कर रहे हैं, तो जे डब्बे वगैरह ने साफ करके रख दें, फिर उस तो बाद मैं बाहर का मतलब अंदरों झाड़ू वगैरह वगैरह जोड़ा फिर शुरू करूँगी। पहला डब्बे ने साफ करके सारे अपनी जगह पर रख दूँगी, नाल ही पहला जेडे मैं साबण नाल चंगी तरह ये साफ कर लूँ, उस तो बाद मैं कपड़े नाल पूंझ पूंझ के साफ करके फिर जेडे रैक ने जी जगह पर लगने ला दूँगी। उपर वाले दी तां मैं काफ़ी दिन हो गए उपर वाले जेडे डब्बे सीगे साफ करते सी, मतलब काफ़ी दिन हो गए। किचन साफ करके उस तो बाद फिर मैं बाहर की साफ सफाई करूँगी। बाकी बच्चे क्लेयर साहब हजे सुते पे ने, मैं हूँ थोड़ा जल्दी उठन की कोशिश करती हूँ भी धुप्प के नालों, है ना, पहला सुबह सुबह ही जोड़े काम ने खत्म किए जाना, क्योंकि बहुत ज़्यादा धुप्प फिर बाहर बेड़ा खुला ना खुले करके धुप्प ज़्यादा आ गई, सीधी धुप्प जाती। लो जी रैक ने जोड़े मेरे मतलब रैक भी साफ हो गया, डब्बे भी साफ हो गए, पूंज के चंगी तरह मैं साफ करके लाते। कणक सुकनी पाउण तो बाद मैं गार्डन की साफ सफाई कर लगी, तो निम के पत्ते थोड़े बहुत बेरी के पत्ते भी डिग जाते हैं गे, तो आप साफ सफाई कर देने। काफ़ी दिन हो गए घा कट्टिया, घा इस तरह ही पिया से, इन्हू भी किसी गट्टे पा के रख दूँगी फिर बाहर सुटे होंगे। तो इस तरह जी साफ सफाई हो जूगी, फिर जो मैं अंदर रूम जोड़े अंदर अपने अंदरली साफ सफाई करूँगी, तो उस तो बाद फिर मैं बच्चों को उठाऊँगी चाह बनाऊँगी बाद च, पहला अंदरली साफ सफाई झाड़ू पोचा करूँगी, डस्टिंग वगैरह जोड़ा अंदरला काम आ। तो इधर अपना झाड़ू लग चुके गार्डन के, हूँ आप जरा कूड़ा गया सारा गट्टे पा के रख दें साइड पर, तो क्लेयर साहब फिर गड्डी लैके सीते हो, देखो कि हरा भरा प्लांट हो गया, है ना। मैं सुन एक बार अपने प्लांट भी दिखा दिनी हूँ कि सारे प्लांट मेरे हरे भरे ने, काफ़ी प्लांट इस बार गर्मी मेरे मर गए। तो मैं सोचती हूँ हूँ थोड़ा मतलब सितंबर के महीने देखती हूँ मैं थोड़े बहुत प्लांट लैके आऊँगी, तो बाकी जोड़े ये वाले गमले खाली से इन्हें मैं छोटे पॉट रखते। तो ये ना ये जड़ा मैं दही का बनाया से प्लांटर, ये मैं लाया से पेंसिल ग्रा, देखो काफ़ी प्लांट आ जोड़ा पेंसिल पाम वो लाया से बहुत वधिया चल रहा। तो इस वाले ने जोड़ा ये सुदर्शन हैगा, इस बेबी प्लांट काफ़ी निकलिया है। तो एक मैं ये वाला बोटल का बनाया से भी पेंसिल पाम लाता से, ये भी काफ़ी वधिया जोड़ा चल रहा। तो जेडे दोनों मैंने पिकॉक बनाए से वो ये वाली साइड रखते, तो इधर आप थोड़ा जहा जूम करके दिखा दें, ये देखो ये भी जेड प्लांट हैगा बहुत, ये मतलब एक ईजी वाली बॉटल के लाया हुआ, ये भी बहुत वधिया चल रहा। बाकी सारे प्लांट हरे भरे ने, पहला ना गर्मी ज़्यादा पै गई, मतलब जून जुलाई जी गर्मी होंगी मई जून वाली वो ज़्यादा पै गई। तो लो जी बाकी प्लांट अपने हरे भरे नेंगे, बाकी हूँ जोड़े प्लांट ने पत्ते झड़न लग जाएंगे, जोड़े मतलब डोरमेंसी वीरड्स जाने वाले नेंगे
तो उन्हें थोड़े पत्ते हूँ झड़न लग जाएंगे, बाकी देख रहे जेडे जेड प्लांट ने यह हूँ मतलब रेस्ट से चलया जाऊगा, ये पत्ते ने हूँ डिगने शुरू हो जाएंगे। उस बाहर अद्धे वेहड़े की जी साफ सफाई हो चुकी, अद्धे में मैं वॉश करती हूँ, मतलब गड्डियां करके बहुत ज़्यादा गाह पैंदा ना, रेता बाहरों बड़ा ज़्यादा आउंदा गा, तो आप पर्दे वगैरह हटाते एक साइड करते क्योंकि थोड़ी रोशनी भी मिलनी जरूरी है, हवा वगैरह मिलनी जरूरी है, रूम में भी है ना हवा लग जू थोड़ी जी, सारी चीज़ों में हवा लगनी मतलब जरूरी हैगी। तो उस तो बाद मेरा झाड़ू है जोड़ा झाड़ू शुरू हो चुके, झाड़ू ला के फिर डस्टिंग फिर पोचा, तो जिहड़े काम ने मेरे कंप्लीट हो जाएंगे उस तो बाद फिर मैं चाह पानी बनाऊंगी, चाह बना के मतलब इन्हें उठाऊंगी। हजे भी बच्चे ने मतलब सनी पिंदर, मेरे बड़े बेटे का नाम हैगा सनी, छोटे का नाम हैगा पिंदर, कलेर साहब सुते पे नेगे, तो चार जने जी असी परिवार के विच, दो बच्चे ने मैं ते मेरा हसबेंड। तो चलो जी आप अज थोड़ा जिहा अपने बारे दस दें, तो मेरा नाम हैगा जी प्रीत कलेर, तो पिंड हैगा जिहड़ा मेरा गंडूआ जिला संगरूर, सुनाम तो 20 किलोमीटर की दूरी पर मेरा पिंड हैगा। तो चलो जी इन्ना आप थोनों दसता अज, तो पोचा जिहड़ा मेरा पोचा शुरू हो चुका हैगा, झाड़ू डस्टिंग बाकी सारी साफ सफाई हो चुकी हैगी, तो आप हूँ जिहड़ा पोचा पोचा शुरू करता, पोचा ला के उस तो बाद फिर किचन च जाऊँगी चाह बनाऊँगी, तो नाल ही फिर नाश्ता बन जूगा, तो काम जिहड़े अंदर दे हो जाएंगे। उस तो बाद फिर अज मैं किसी के घर भी जाके आना, मतलब सुखमणी साहब का पाठ हैगा किसी दोनों भी जाना गा। तो लो जी नाश्ता बना लें, चाह साइड बन चुकी है मतलब, तो आप नाश्ता जोड़ा नाश्ता बना लें पहले। लो जी नाश्ता कर हो चुकया गया, सारे ने नाश्ता कर लिया, तो मैं नहा के आ चुकी हाँ। नाश्ता करन तो बाद किचन की साफ सफाई की, बर्तन वगैरह से वो साफ करके गैस लैब बाकी जी अंदर ली, तो अपनी साफ सफाई किचन की सारी हो चुकी हैगी, बहरला बेड़ा बेड़ा अद्धा रह गया, बाथरूम वगैरह ने जोड़े वो भी हजे साफ होने, तो अद्धा बेड़ा जोड़ा वो साफ होना क्योंकि फिर टाइम हो गया से, टाइम 9 बज चुके ने, मैं नहा के आ चुकी हैगी, तो आप किसके घर चलना अज, सुखमणी साहब का पाठ इतने नेड़ी है। हेलो जी सत श्री अकाल जी, क्लेयर फैमिली ब्लॉग में तुहाडा बहुत बहुत स्वागत है जी, किवें जी ठीक हो जी, उम्मीद है जी ठीक होवोंगे, खुश होवोंगे, खुशहाल होवोंगे। जो अपना सुबह तो स्टार्ट हो चुका, तो मैं किसी के घर गई सी, तो हमने साहब का पाठ सेगा मतलब अरदास करवाई थी किसी ने, इतने रौनकी घर है ब्याह का मुंडे का, अच मतलब कड़ाही चढ़ गई, कल रोटी है, तो ऐतवार की बरात आना, तो आप घर गए थे। चलो जी आप वीडियो अगे करते कंटिन्यू, अंदर अंदर का जो सारा काम मेरा हो चुका, गैस बर्तन वगैरह मतलब किचन की साफ सफाई भी जी हो चुकी हैगी, बाहर का बार रह गया बेड़ा, मतलब अद्धे बेड़े से झाड़ू लग चुके, अद्धे बेड़े में मैं वॉश करूँगी, बाकी देखते अच्छे फिर सेवियां भी पट्टनिया ने, तौला जोड़ा घर मुद्दा मारना जरूरी होंगे, कल नौमी गुग्गा नौमी अज अष्टमी है, तो अष्टमी दिया सारे मेरे वालों बहुत बहुत बधाई जी। तो चलो जी अज कृष्ण भगवान जी का जन्मदिन है,
ਸਾਰਿਆਂ ਦੇ ਘਰ ਆਪਾਂ ਕਹਿੰਦੇ ਹਾਂ ਵੀ ਜਿਹਨਾਂ ਦੇ ਘਰ ਪਰਮਾਤਮਾ ਨੇ ਪੁੱਤਰ ਜਾਂ ਬੱਚੀ ਦੀ ਦਾਤ ਨਹੀਂ ਬਖਸ਼ੀ, ਸਾਰਿਆਂ ਨੂੰ ਪਰਮਾਤਮਾ ਇੱਕ ਬੱਚਾ ਜ਼ਰੂਰ ਦੇਵੇ, ਚਾਹੇ ਬੇਟੀ ਹੋਵੇ ਚਾਹੇ ਬੇਟਾ ਹੋਵੇ, ਸਭ ਦੀ ਜਿਹੜੀ ਭੁੱਖਾ ਸੁਲੱਖਣੀ ਹੋਵੇ ਜੀ। ਅਤੇ ਚਲੋ ਜੀ ਆਪਾਂ ਵੀਡੀਓ ਨੂੰ ਕਰਦੇ ਅੱਗੇ ਕੰਟੀਨਿਊ। ਵੀਡੀਓ ਥੋੜ੍ਹਾ ਜਿਹਾ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਕਰਕੇ ਜਾਇਓ ਜੀ, ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੇ ਨੇ ਤੁਹਾਨੂੰ ਮੇਰੇ। ਚਲੋ ਜੀ ਆਪਾਂ ਫਿਰ ਕਰਦੇ ਵੀਡੀਓ ਨੂੰ ਕੰਟੀਨਿਊ। ਹੋ ਕੇ ਜਿਹੜਾ ਬਾਹਰ ਦਾ ਰਹਿੰਦਾ ਉਹ ਕੰਮ ਕਰਕੇ, ਬਾਥਰੂਮ ਵਗੈਰਾ ਵਾਸ਼ ਹੋਣੇ ਨੇ ਹਜੇ, ਉਹ ਕਰੂੰਗੀ। ਫਿਰ ਮੈਂ ਤੌਲਾ ਮੁੱਟਾ ਮਾਰੂੰਗੀ, ਮਤਲਬ ਸੇਮੀਆਂ ਵੱਟੂੰਗੀ, ਇੱਕ ਅੱਧੀ ਪੇੜੀ ਵੱਟੂੰਗੀ ਬਾਂਹ ਕਰਕੇ, ਮੇਰੇ ਤੋਂ ਜ਼ਿਆਦਾ ਸੇਮੀਆਂ ਨਹੀਂ ਵੱਟੇ ਨੇ, ਮਤਲਬ ਮੱਥਾ ਟੇਕਣ ਟੇਕਣ ਜੋਗੀਆਂ ਵੱਟੂੰਗੀ। ਚਲੋ ਜੀ ਫਿਰ ਆਪਾਂ ਕਰਦੇ ਹਾਂ ਵੀਡੀਓ ਨੂੰ ਕੰਟੀਨਿਊ, ਜ਼ਿਆਦਾ ਗੱਲਾਂ ਨਹੀਂ ਕਰਦੇ। ਲਓ ਜੀ ਟਾਈਮ ਹੋ ਚੁੱਕਿਆ ਦੁਪਹਿਰ ਦੇ ਖਾਣੇ ਦਾ, ਅਤੇ ਮੈਂ ਬਣਾ ਰਹੀ ਹਾਂ ਦੁਪਹਿਰ ਦਾ ਖਾਣਾ। ਸਬਜ਼ੀ ਰੱਖੀ ਹੋਈ ਹੈਗੀ, ਮਤਲਬ ਪਈ ਹੈ ਸਬਜ਼ੀ, ਅਤੇ ਰੋਟੀ ਰੋਟੀ ਬਣੂਗੀ ਇਕੱਲੀ, ਅਤੇ ਨਾਲ ਚਾਹ ਰੱਖੀ, ਇੱਕ ਸਾਈਡ ਮੈਂ ਚਾਹ ਰੱਖਤੀ, ਮਤਲਬ ਦੂਸਰੀ ਸਾਈਡ ਰੱਖਤਾ ਚਾਹ ਵਾਲਾ ਜਿਹੜਾ ਟੋਪੀਆ ਸੀਗਾ, ਅਤੇ ਇੱਧਰ ਮੈਂ ਰੋਟੀ ਬਣਾ ਲੂੰਗੀ ਕਿਉਂਕਿ ਮੈਂ ਚਾਹ ਫਿਰ ਬਣਾਈ ਲਈ, ਕਿਉਂਕਿ ਫਿਰ ਸੇਮੀਆਂ ਵੱਟਣੀਆਂ ਨੇ ਨਾ। ਅਤੇ ਮੈਂ ਕਿਹਾ ਪਹਿਲਾਂ ਜਿਹੜਾ ਖਾਣੇ ਦਾ ਕੰਮ ਆ, ਮਤਲਬ ਦੁਪਹਿਰ ਦੇ ਲੰਚ ਦਾ ਕੰਮ ਆ, ਉਹ ਨਿਬੇੜਦਾ, ਫਿਰ ਉਸ ਤੋਂ ਬਾਅਦ ਆਰਾਮ ਨਾਲ ਬੈਠ ਕੇ ਸੇਮੀਆਂ ਵੱਟੂ। ਆਟਾ ਮੈਂ ਗੁੰਨਤਾ ਸੀ ਅੱਜ ਨਾ, ਲਾਈਟ ਵੀ ਚਲੀ ਗਈ, ਲਾਈਟ ਨੂੰ ਕਾਫੀ ਘੱਟ ਲੱਗਦਾ ਹੁਣ। ਫਿਰ ਮੈਂ ਥੋੜ੍ਹੀ ਦੇਰ ਸੌਂ ਗਈ ਸੀ, ਉਸ ਤੋਂ ਬਾਅਦ ਫਿਰ ਲਾਈਟ ਆਈ, ਫਿਰ ਮੇਰੇ ਬਾਥਰੂਮ ਵਗੈਰਾ ਵਾਸ਼ ਹੋਏ ਨੇਗੇ, ਵੀੜਾ ਜਿਹੜਾ ਕੰਮ ਰਹਿੰਦਾ ਸੀ ਮੇਰਾ, ਫਿਰ ਮੇਰਾ ਮਤਲਬ ਹੁਣ ਕੰਮ 2 ਵਜੇ ਹੋਇਆ, ਕਿਉਂਕਿ 1 ਵਜੇ ਤਾਂ ਲਾਈਟ ਹੀ ਆਈ ਹੈਗੀ, ਫਿਰ ਉਸ ਤੋਂ ਬਾਅਦ ਮੇਰੀ ਸਾਫ ਸਫਾਈ ਜਿਹੜੀ ਉਹ ਸ਼ੁਰੂ ਹੋਈ। ਉਸ ਤੋਂ ਪਹਿਲਾਂ ਮੈਂ ਸੇਮੀਆਂ ਦਾ ਆਟਾ ਗੁੰਨ ਕੇ ਰੱਖਤਾ ਸੀ, ਮੈਨੂੰ ਐਂ ਸੀ ਮੈਂ ਸੇਮੀਆਂ ਵੱਟ ਲੈਂਦੀਆਂ ਪਹਿਲਾਂ, ਕਿਉਂਕਿ ਲਾਈਟ ਹੈ ਨਹੀਂ, ਜਦੋਂ ਲਾਈਟ ਆ ਗਈ ਮੈਨੂੰ ਐਂ ਸੀ ਫਿਰ ਮੈਂ ਉੱਧਰ ਸਾਫ਼ ਕਰ ਦੂੰਗੀ। ਜਦੋਂ ਮੈਂ ਆਟਾ ਗੁੰਨਿਆ ਉਹਦੀ ਨਾਲ ਦੀ ਨਾਲ ਫਿਰ ਜਿਹੜੀ ਲਾਈਟ ਆ ਗਈ, ਅਤੇ ਚਲੋ ਜੀ ਫਿਰ ਉੱਧਰਲੀ ਸਾਫ਼ ਸਫਾਈ ਕੀਤੀ, ਹੁਣ ਮੈਂ ਲੰਚ ਵਗੈਰਾ ਬਣਾ ਕੇ ਉਸ ਤੋਂ ਬਾਅਦ ਫਿਰ ਮੈਂ ਆਪਣਾ, ਲਓ ਜੀ ਲੰਚ ਆ ਜਿਹੜਾ ਬਣ ਚੁੱਕਿਆ ਹੈਗਾ, ਅਤੇ ਆਪਾਂ ਗੈਸ ਸਲੈਬ ਆ ਜਿਹੜਾ ਸਾਫ਼ ਕਰਦੇ ਹਾਂ। ਅਤੇ ਮਨੀ ਮਨ ਨਾ ਮੈਂ ਹੱਸ ਰਹੀ ਸੀ, ਅੱਜ ਮੈਂ 3 ਵਾਰ ਮਤਲਬ ਕਿਚਨ 'ਚ ਆਈ ਹਾਂ, ਜਿਵੇਂ ਮੈਂ ਸੁਬਹਾ ਦਾ ਮਤਲਬ ਸੁਬਹਾ ਨਾ ਬਣਾਉਣ ਲੱਗੀ ਨਾਸਤਾ ਬਣਾਇਆ, ਜਦੋਂ ਉਦੋਂ ਵੀ ਮੇਰੀ ਚਾਹ ਰੱਖੀ ਹੋਈ ਸੀ, ਫਿਰ ਮੈਂ ਦੁਪਹਿਰੇ ਹੋ ਕਰ ਮਤਲਬ ਸੁਬਹਾ ਜਦ ਮੈਂ ਪਹਿਲਾਂ ਬਲੌਗ ਸਟਾਰਟ ਕੀਤਾ ਉਦੋਂ ਵੀ ਮੇਰੀ ਚਾਹ ਵਾਲਾ ਡੱਬਾ ਗੈਸ 'ਤੇ ਪਿਆ ਸੀ, ਫਿਰ ਮੈਂ ਦੁਪਹਿਰੇ ਹੁਣ ਖਾਣਾ ਬਣਾਇਆ ਫਿਰ ਵੀ ਚਾਹ ਵਾਲਾ ਡੱਬਾ ਪਿਆ ਸੀ ਗੈਸ 'ਤੇ, ਅਤੇ ਹੁਣ ਕਾਫੀ ਮਤਲਬ ਨਾਸਤਾ ਵਗੈਰਾ ਬਣਾਇਆ ਸੁਬਹਾ ਤੋਂ ਹੀ, 3 ਵਾਰ ਚਾਹ ਵਾਲਾ ਡੱਬਾ ਤੁਹਾਨੂੰ ਗੈਸ 'ਤੇ ਮਿਲਿਆ। ਅਤੇ ਲਓ ਜੀ ਇੱਧਰ ਆਪਾਂ ਸੇਮੀਆਂ ਵੱਟਣ ਦੀ ਤਿਆਰੀ ਕਰਦੇ ਹਾਂ, ਅਤੇ ਆਪਾਂ ਪੀੜ੍ਹੀ ਨੇ ਅਤੇ ਆਲੇ ਦੁਆਲੇ ਨਾ ਗੋਲਾ ਸੀ ਮੇਰੇ ਕੋਲ ਉਹਦਾ ਪੱਛਮ ਦਾ, ਅਤੇ ਉਹ ਲਪੇਟ ਲੈਂਦੇ, ਇਹਦੇ ਉੱਪਰ ਆਪਾਂ ਸੇਮੀਆਂ ਨੇ ਜਿਹੜੀਆਂ ਉਹ ਇਹਦੇ ਉੱਪਰ ਹੀ ਆਪਾਂ ਟੰਗਾਂਗੇ। ਅਤੇ ਲਓ ਜੀ ਆਪਾਂ ਇਹਨੂੰ ਤਿਆਰ ਕਰਦੇ ਹਾਂ ਪੀੜ੍ਹੀ ਨੂੰ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ ਇਸ ਤਰ੍ਹਾਂ ਆਪਾਂ ਰੱਸੇ ਜਿਹੜੀ ਮਤਲਬ ਕੀ ਕਹਿੰਦੇ ਨੇ ਪੱਛਮ ਦਾ ਗੋਲਾ ਜਿਹੜਾ ਇਸ ਤਰ੍ਹਾਂ ਲਪੇਟ ਲਿਆ ਪੀੜ੍ਹੀ ਦੇ ਉੱਪਰ। ਅਤੇ ਚਲੋ ਜੀ ਆਪਾਂ ਬਾਹਰ ਚੱਲਦੇ ਹਾਂ, ਅਤੇ ਆਪਾਂ ਧੁੱਪੇ ਰੱਖ ਲਈ ਪੀੜ੍ਹੀ, ਇੱਧਰ ਆਪਾਂ ਚਾਦਰ ਵਿਛਾ ਲਈ, ਉੱਪਰ ਤੌਲਾ ਜਿਹੜਾ ਮੁੱਦਾ ਮਾਰ ਲਿਆ, ਇਸੇ ਨੂੰ ਕਹਿੰਦੇ ਨੇ ਵੀ ਤੌਲਾ ਮੁੱਦਾ ਮਾਰਨਾ, ਮਤਲਬ ਇਹ ਜ਼ਰੂਰੀ ਹੁੰਦਾ ਗਾ ਹੈ ਨਾ, ਇੱਕ ਪੇੜੀ ਵੱਟ ਲਓ ਚਾਹੇ ਮੱਥਾ ਟੇਕਣ ਜੋਗਾ, ਪਰ ਜ਼ਰੂਰੀ ਆ ਜਦੋਂ ਕਿਸੇ ਕੰਮ ਨੂੰ ਲੱਗ ਜਾਂਦੇ। ਮੈਨੂੰ ਐਂ ਸੀ ਵੀ ਇੱਕ ਪੇੜੀ ਵੱਟੂੰਗੀ, ਪਰ ਜਦੋਂ ਲੱਗ ਜਾਂਦੇ ਹੈ ਨਾ ਫਿਰ ਐਂ ਹੁੰਦਾ ਵੀ ਚੱਲ ਵੱਟ ਹੀ ਲੈਂਦੇ। ਬਾਕੀ ਮੈਨੂੰ ਨਾ ਹੱਥ ਦੀਆਂ ਵੱਟੀਆਂ ਹੋਈਆਂ ਸੇਮੀਆਂ ਬਹੁਤ ਵਧੀਆ ਲੱਗਦੀਆਂ ਨੇ, ਅਤੇ ਅੱਜ ਆਪਾਂ ਸੇਮੀਆਂ ਵੱਟਾਂਗੇ, ਕੱਲ੍ਹ ਨੂੰ ਨੌਮੀ ਆ ਗੁੱਗਾ ਨੌਮੀ, ਅਤੇ ਕੱਲ੍ਹ ਨੂੰ ਸੇਮੀਆਂ ਆਪਾਂ ਸ਼ਾਮ ਨੂੰ ਬਣਾ ਸਕਦੇ ਹਾਂ, ਸੁਬਹਾ ਵੀ ਬਣਾ ਸਕਦੇ ਆਪਾਂ ਮੱਥਾ ਟੇਕ ਕੇ, ਪਰ ਮੈਂ ਸ਼ਾਮ ਨੂੰ ਬਣਾਉਂਗੀ ਕਿਉਂਕਿ ਪਹਿਲਾਂ ਇਹਨਾਂ ਨੂੰ ਭੁੰਨਣਾ ਪਊ, ਹਲਕੀਆਂ ਹਲਕੀਆਂ ਭੁੰਨਣੀਆਂ ਪੈਣਗੀਆਂ ਇਹ, ਫਿਰ ਬਣਨਗੀਆਂ। ਅਤੇ ਲਓ ਜੀ ਆਪਾਂ ਹੁਣ ਸੇਮੀਆਂ ਜਿਹੜੀਆਂ ਵੱਟਣੀਆਂ ਸ਼ੁਰੂ ਕਰਦੇ ਹਾਂ, ਮਤਲਬ 5-6 ਪੇੜੀਆਂ ਦਾ ਆਟਾ ਮੈਂ ਗੁੰਨ ਲਿਆ, ਫਿਰ ਪਤਾ ਹੌਲੀ ਹੌਲੀ ਵੱਟੇ ਜਾਂਦੇ ਨੇ, ਬਾਂਹ ਨਾਲ ਵੀ ਮੈਨੂੰ ਔਖਾ, ਪਰ ਮੈਂ ਪੰਗਾ ਤਾਂ ਲੈ ਲਿਆ ਵੀ ਜ਼ਿਆਦਾ, ਮੈਨੂੰ ਐਂ ਸੀ ਵੀ ਮੈਂ 1 ਪੇੜੀ ਚੱਲ ਮੱਥਾ ਟੇਕਣ ਜੋਗੀ ਵੱਟ ਲੂੰ, ਫਿਰ ਮਨ ਕੀਤਾ ਵੀ ਖਾਣੀਆਂ ਵੀ ਨਹੀਂ, ਤਾਂ ਕਰਕੇ ਥੋੜ੍ਹਾ ਜਿਹਾ ਆਟਾ ਮੈਂ ਵੱਧ ਗੁੰਨ ਲਿਆ। ਅਤੇ ਚਲੋ ਕੋਈ ਗੱਲ ਨਹੀਂ ਜੀ, ਹੌਲੀ ਹੌਲੀ ਵੱਟੀਆਂ ਜਾਣਗੀਆਂ, ਲੈ ਕੇ ਰੱਬ ਦਾ ਨਾਂ ਆਪਾਂ ਵੱਟ ਲੈਂਦੇ ਹਾਂ ਸੇਮੀਆਂ, ਅਤੇ ਆਪਾਂ ਵੱਟ ਕੇ ਫਿਰ ਸੁਣ ਚਲੋ ਜੀ ਦਿਖਾਉਂਦੇ ਹਾਂਗੇ। ਇਹ ਮਤਲਬ ਅੱਜ ਨਾ ਕਈ ਕੰਮ 3-4 ਦਿਨਾਂ ਤੋਂ ਇਹ ਕੰਮ ਆਪਣਾ, ਮਤਲਬ ਜਿਹੜਾ ਤੌਲਾ ਮੁੱਦਾ ਮਾਰ ਕੇ ਸੇਮੀਆਂ ਵੱਟਦੇ ਹਾਂ, 3-4 ਦਿਨਾਂ ਤੋਂ ਮਤਲਬ ਸਾਰੇ ਆਪਣੇ ਪਿੰਡ ਦੇ ਵਿੱਚ ਵੱਟ ਚੁੱਕੀਆਂ ਨੇ। ਕੋਈ 2 ਦਿਨ ਪਹਿਲਾਂ ਵੱਟ ਲੈਂਦੇ, ਕੋਈ 4 ਦਿਨ ਪਹਿਲਾਂ ਵੱਟ ਕੇ ਰੱਖ ਲੈਂਦੇ ਆ। ਮੈਂ ਜਿਵੇਂ ਅੱਜ 1 ਦਿਨ ਪਹਿਲਾਂ ਵੱਟ ਰਹੀ ਹੈਗੀ ਕਿਉਂਕਿ ਮੈਨੂੰ ਟਾਈਮ ਨਹੀਂ ਮਿਲਦਾ ਹੈਗਾ, ਮੈਂ ਫਿਰ ਥੋੜ੍ਹਾ ਅੱਜ ਵੀ ਦੇਖੋ ਮੈਨੂੰ 2 ਵੱਜ ਗਏ, ਅਤੇ ਜਦੋਂ ਮੈਂ 2 ਦੇ ਵੀ ਮਤਲਬ ਉੱਪਰ ਹੀ ਹੋ ਗਿਆ ਹੋਊਗਾ ਟਾਈਮ, ਮੈਂ ਦੇਖਿਆ ਨਹੀਂ ਹੈਗਾ। ਅਤੇ ਲਓ ਜੀ ਸੇਮੀਆਂ ਆਪਣੀਆਂ ਵੱਟਣੀਆਂ ਸ਼ੁਰੂ ਹੋ ਗਈਆਂ, ਇਸ ਤਰ੍ਹਾਂ ਵੱਟ ਲੈਂਦੇ ਹਾਂ। ਥੋੜ੍ਹਾ ਸੁੱਕਾ ਆਟਾ ਲੈਣਾ ਪੈਂਦਾ, ਨਾਲ ਇੱਕ ਕਵਰ ਛਾਣ ਕੀਤਾ ਮੈਂ ਚੁੰਨੀ ਨਾਲ ਆਟਾ ਜਿਹੜਾ ਕਵਰ ਛਾਣ ਕਰ ਲਿਆ, ਅਤੇ ਉਸ ਤੋਂ ਬਾਅਦ ਸੇਮੀਆਂ ਦਾ ਆਟਾ ਜਿਹੜਾ ਗੁੰਨਿਆਂਗਾ। ਅਤੇ ਲਓ ਜੀ ਆਪਣੀ ਇਹ ਪਹਿਲੀ ਪੇੜੀ ਹੈਗੀ, ਅਤੇ ਆਪਾਂ ਹੁਣ ਤੁਹਾਨੂੰ ਨੇੜਿਓਂ ਦਿਖਾਉਣੇ ਵੀ ਇਸ ਤਰ੍ਹਾਂ ਹਥੇਲੀਆਂ ਦੇ ਨਾਲ ਹਲਕਾ ਹਲਕਾ ਪਹਿਲਾਂ ਥੋੜ੍ਹਾ ਆਪਾਂ ਸੁੱਕਾ ਆਟਾ ਲਾ ਲੈਂਦੇ, ਫਿਰ ਮੈਂ ਈਜ਼ੀ ਹੋ ਜਾਂਦਾ, ਥੋੜ੍ਹਾ ਜਿਹਾ ਵਧੀਆ ਵੱਟਣ 'ਚ ਆਸਾਨੀ ਰਹਿੰਦੀ ਹੈਗੀ। ਅਤੇ ਲਓ ਜੀ ਆਪਾਂ ਵੱਟ ਕੇ ਤੁਹਾਨੂੰ ਦਿਖਾਉਂਦੇ ਹਾਂ, ਫਿਰ ਆਪਾਂ ਉਹ ਪੀੜ੍ਹੀ ਦੇ ਉੱਪਰ ਜਿਹੜੀ ਉਹ ਬੰਨੀ ਆ ਗੋਲਾ ਬੰਨਿਆਂਗਾ, ਅਤੇ ਆਪਾਂ ਉਹਦੇ ਉੱਪਰ ਇਹਨੂੰ ਹੈਂਗ ਕਰ ਦਾਂਗੇ ਸੇਮੀਆਂ ਨੂੰ। ਪਹਿਲਾਂ ਵਾਲੇ ਜ਼ਮਾਨੇ 'ਚ ਤਾਂ ਮਤਲਬ ਸਾਰੀਆਂ ਸੇਮੀਆਂ ਇਸੇ ਤਰ੍ਹਾਂ ਹੀ ਵੱਟਦੇ ਸੀ, ਸਾਰੇ ਲੋਕ ਜਿਹੜੇ ਸੇਮੀਆਂ
ਪਤਾ ਨਹੀਂ ਕਿਵੇਂ ਵੱਟ ਲੈਂਦੀ ਸੀ, ਹੁਣ ਤਾਂ ਦੋ ਚਾਰ ਭੇੜੀਆਂ ਨੇ ਜਿਹੜੀਆਂ ਇਹੀ ਵੱਟਣੀਆਂ ਔਖੀਆਂ ਹੋ ਜਾਂਦੀਆਂ ਨੇਗੀਆਂ। ਪਹਿਲਾਂ ਤਾਂ ਮੈਨੂੰ ਬਿਲਕੁਲ ਵੀ ਆਉਂਦੀਆਂ ਨਹੀਂ ਸੀ, ਮੈਂ ਹੌਲੀ ਹੌਲੀ ਸਿੱਖ ਗਈ। ਪਰ ਜਦੋਂ ਕਲੇਰ ਸਾਹਿਬ ਦੀ ਲੱਤ ਟੁੱਟੀ ਸੀ ਉਦੋਂ ਮੈਂ ਸਿੱਖ ਗਈ, ਕਿਉਂਕਿ ਇਹਨਾਂ ਨੂੰ ਫਿਰ ਉਦੋਂ ਤਾਜ਼ੀ ਭੇੜੀ ਵੱਟ ਕੇ ਦੁੱਧ 'ਚ ਰਿੰਨ ਕੇ ਦਿਆ ਕਰਦੀ ਸੀ ਨਾ, ਫਿਰ ਕਹਿੰਦੇ ਨੇ ਤਾਕਤਾਂ ਮਤਲਬ ਹੱਡੀ ਜਿਹੜੀ ਛੇਤੀ ਜੁੜ ਜਾਂਦੀ ਹੈ, ਇਹ ਬਹੁਤ ਜ਼ਿਆਦਾ ਤਾਕਤ ਹੁੰਦੀ ਇਹ ਵਾਲੀਆਂ ਸੇਵੀਆਂ 'ਚ। ਅਤੇ ਪਹਿਲਾਂ ਬਹੁਤ ਵੱਟਦੇ ਸੀ ਸੇਮੀਆਂ, ਹੁਣ ਤਾਂ ਮਸ਼ੀਨਾਂ ਆ ਗਈਆਂ ਜਿੰਦੀ ਵਗੈਰਾ 'ਤੇ ਵੱਟ ਲੈਂਦੇ ਨੇ, ਜਾਂ ਫਿਰ ਹੁਣ ਇੱਕ ਹੋਰ ਹੀ ਆ ਪਿੰਡਾਂ ਦੇ ਵਿੱਚ ਆ ਜਾਂਦੇ ਨੇ ਵੱਟਣ ਵਾਲੇ ਸੇਮੀਆਂ, ਉਹਨਾਂ ਤੋਂ ਹੀ ਵਟਾ ਲੈਂਦੇ। ਹੁਣ ਤਾਂ ਜਿੰਦੀ ਦਾ ਵੀ ਕੰਮ ਚੱਕਿਆ ਗਿਆ, ਅੱਗੇ ਜਿੰਦੀ 'ਤੇ ਵੀ ਚਲੋ ਹੈ ਨਾ ਵੱਟ ਲੈਂਦੇ ਸੀ ਘਰ ਆਪਣੇ, ਪਰ ਹੁਣ ਤਾਂ ਵੱਟਣ ਵਾਲੇ ਆਉਂਦੇ ਆ। ਲਓ ਜੀ ਸੇਮੀਆਂ ਨੇ ਜਿਹੜੀਆਂ ਆਪਾਂ ਵੱਟ ਲਈਆਂ ਸਾਰੀਆਂ, ਪੰਜ ਟੋਟਲ ਪੇੜੀਆਂ ਸੀਗੀਆਂ ਅਤੇ ਵੱਟ ਕੇ ਆਪਾਂ ਰੱਖ ਦਿੱਤੀ ਇੱਥੇ ਧੁੱਪਾ, ਇੱਥੇ ਇਹਨੂੰ ਆਪਾਂ ਥੋੜ੍ਹਾ ਜਿਹਾ ਸਾਈਡ 'ਤੇ ਕਰ ਦਿੰਦੇ ਹਾਂ ਹੋਰ। ਅਤੇ ਲਓ ਜੀ ਸੇਮੀਆਂ ਵੀ ਆਪਣੀਆਂ ਵੱਟੀਆਂ ਗਈਆਂ। ਹੈਲੋ ਜੀ, ਸੇਮੀਆਂ ਵੱਟ ਕੇ ਅੰਦਰ ਬੈਠ ਗਈਆਂ ਅਤੇ ਬਾਹਰ ਬਹੁਤ ਜ਼ਿਆਦਾ ਗਰਮੀ ਸੀ, ਪੰਜ ਪੇੜੀਆਂ ਵੱਟ ਲਈਆਂ ਅਤੇ ਕਾਫੀ ਨੇ, ਮੱਥਾ ਵੀ ਟਿੱਕ ਜੂਗਾ ਅਤੇ ਆਪਾਂ ਕੱਲ੍ਹ ਨੂੰ ਬਣਾ ਵੀ ਲਵਾਂਗੇ। ਹੁਣ ਆਪਾਂ ਕੱਲ੍ਹ ਨੂੰ ਬਣਾ ਕੇ ਖਾ ਸਕਦੇ ਹਾਂ, ਕਿਉਂਕਿ ਕੱਲ੍ਹ ਨੂੰ ਮੱਥਾ ਟਿੱਕ ਜੂ ਅਤੇ ਵਟਾ ਵੀ ਸਕਦੇ ਹਾਂ ਖਾਣ ਵਾਸਤੇ। ਆਪਾਂ ਕੱਲ੍ਹ ਤੋਂ ਮਤਲਬ ਸ਼ੁਰੂ ਕਰ ਦੇਣਗੇ, ਕਿਉਂਕਿ ਮੱਥਾ ਟਿੱਕ ਜੂ ਜਦੋਂ ਮਰਜ਼ੀ ਹੁਣ ਵਟਾ ਲਈਏ। ਅਤੇ ਲਓ ਜੀ ਐਪਲ ਕੱਟ ਕੇ ਲੈ ਕੇ ਜੀ, ਮੈਂ ਕਾਫੀ ਸਾਰੇ ਬੈਠ ਕੇ ਖਾਊਂਗੀ ਅਤੇ ਪਹਿਲਾਂ ਪੀਊਂਗੀ ਪਾਣੀ, ਕਿਉਂਕਿ ਕਾਫੀ ਟਾਈਮ ਲੱਗ ਗਿਆ ਮੈਨੂੰ, 3 ਵਜੇ ਤੋਂ ਲੱਗੇ ਸੀ, ਹੁਣ ਟਾਈਮ ਵੀ ਕਾਫੀ ਹੋ ਗਿਆ ਹੋਊਗਾ। ਚਲੋ ਜੀ ਫਿਰ, ਵੀਡੀਓ ਵੀ ਕਾਫੀ ਲੰਮਾ ਹੋ ਗਿਆ, ਉਹ ਵੀਡੀਓ ਥੋੜ੍ਹਾ ਜਿਹਾ ਵਧੀਆ ਲੱਗੇ ਵੀਡੀਓ ਨੂੰ ਲਾਈਕ ਕਰਕੇ ਜਾਇਓ ਜੀ, ਚੈਨਲ ਨੂੰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ ਫਿਰ ਮਿਲਦੇ ਆਪਾਂ ਨੈਕਸਟ ਵਲੌਗ ਵਿੱਚ, ਥੈਂਕਸ ਫੋਰ ਵਾਚਿੰਗ ਐਂਡ ਬਾਏ ਬਾਏ।